लो भी दोस्तों, उम्मीद है कि तुसी सारे खुश होंगे और जो जो भी कर रहे होंगे वो पूरी जान दे नाल पूरी ईमानदारी ना करते होंगे। थानू मैं वेलकम कह रहा हाँ। मैं जिस दे उत्ते बैठा हुआ इनू मंजी कहंदे आ, ते एक खास जिहड़ा वा इहदा एक जोड़ आ साडी सकाफत दे नाल, साडियां चौपालां होण, साडे घर दियां ड्योढ़ियां होण, या फिर साडे घर दे जिहड़े आ बैठकां होण, या घर दियां जिथे असीं रहिंदे आ सोने आ कमरे होण, उहदे विच इहदा एक किरदार आ। शाम नूं इही मंजियां जिहड़ियां वा उह बरांडियां दे विच चले जांदियां या गलियां दे विच चले जांदियां सी किसे दौर दे विच, ते अज कल थानूं इहदी बजाए जिहड़े आ बैड नज़र आउंदे आ, अज कल थानूं इहदी जिहड़ी होर बहुत सारियां चीज़ां नज़र आउंदियां वा। बहरहाल बड़ी लंबी जिहड़ी कहानी आ, लेकिन मैं सिर्फ थानूं दसना चाह रहा सी कि इह भी एक तहजीब दा साडी दा ते साडे जिहड़ियां तहजीब दे विच साडे पुराने चीज़ां दे विच जिहड़ी है उहदे विच खास इहदा मुकाम आ। मैं गुड़ मेले दे विच आ, ਇਹ ਯੂਨੀਵਰਸਿਟੀ ਆਫ ਐਗਰੀਕਲਚਰ ਫੈਸਲਾਬਾਦ ਦਾ ਗੁੜ ਮੇਲਾ ਹੈ, ਸਕਾਫਤੀ ਫੈਸਟੀਵਲ ਹੈ, ਹਰ ਸਾਲ ਮੁਨਕਦ ਕੀਤਾ ਜਾਂਦਾ ਹੈ। ਅਤੇ ਜਿਹੜੀ ਚੀਜ਼ ਤੁਹਾਨੂੰ ਮੈਂ ਹੁਣ ਦਿਖਾਉਣ ਲੱਗਾ ਵਾਂ, ਇਹ ਚਰਖਾ ਕੱਟਦੀਆਂ ਹੋਈਆਂ ਮਾਈਆਂ, ਕਦੇ ਸਾਨੂੰ ਸਾਡੀਆਂ ਮਾਵਾਂ ਇਹ ਕਹਿੰਦੀਆਂ ਸੀ ਕਿ ਚੰਦ ਦੇ ਵਿੱਚ ਇੱਕ ਮਾਈ ਚਰਖਾ ਕੱਟਦੀ ਆ, ਉਹ ਚਰਖਾ ਕੱਟਦੀ ਹੋਈ ਮਾਈ ਤੁਹਾਨੂੰ ਉਹ ਦੇਖੋ ਨਜ਼ਰ ਆ ਰਹੀ ਹੈ, ਠੀਕ ਹੈ। ਲੇਕਿਨ ਉਹਦੇ ਨਾਲ ਨਾਲ ਇਹ ਤੁਸੀਂ ਕਪਾਹ ਦੇਖ ਰਹੇ ਹੋ, ਇਹ ਕਿੱਦਾਂ ਕਪਾਹ ਦੇ ਵਿੱਚੋਂ ਉਹਦਾ ਬੀਜ ਅਲੱਗ ਕੀਤਾ ਜਾ ਰਿਹਾ ਵਾ, ਅਤੇ ਜਿਹੜਾ ਉਹਦਾ ਦੂਸਰਾ ਸੈਂਸ ਆ ਉਹਨੂੰ ਅਲੱਗ ਕੀਤਾ ਜਾ ਰਿਹਾ ਵਾ। ਅਤੇ ਮੈਂ ਆਪਣੀਆਂ ਮਾਵਾਂ ਭੈਣਾਂ ਜਿਹੜੀਆਂ ਇੱਥੇ ਇਸ ਟਾਈਮ ਬੈਠੀਆਂ ਹੋਈਆਂ ਨੇ ਇਸ ਸਟਾਲ ਦੇ ਉੱਤੇ, ਉਹਨਾਂ ਦੇ ਨਾਲ ਗੱਲ ਕਰਾਂ। ਹਾਂਜੀ, ਕੀ ਹਾਲ ਹੈ ਤੁਹਾਡਾ? ਠੀਕ ਹੈ, ਸ਼ੁਕਰ। ਅੱਛਾ, ਚੰਗਾ ਲੱਗ ਰਿਹਾ ਹੈ, ਸਾਨੂੰ ਵੀ ਚੰਗਾ ਲੱਗ ਰਿਹਾ ਹੈ। ਹਾਂਜੀ, ਤੁਸੀਂ ਤਾਂ ਇਹ ਸਾਰਾ ਕੁਝ ਬੜੀ ਦੇਰ ਦਾ ਦੇਖਿਆ ਹੋਣਾ ਮੇਰੇ ਖਿਆਲ 'ਚ, ਲੇਕਿਨ ਸਾਡੇ ਅੱਗੇ ਜਿਹੜੇ ਲੋਕ ਆ ਇੱਥੇ, ਹੋਰ ਜਿਹੜੇ ਬੱਚੇ ਆ ਸ਼ਹਿਰੀ, ਉਹਨਾਂ ਦੇ ਲਈ ਇਹ ਬੜੀਆਂ ਨਵੀਆਂ ਚੀਜ਼ਾਂ ਵਾ। ਹਾਂਜੀ, ਤੇ ਥੋੜ੍ਹਾ ਜਿਹਾ ਦੱਸੋ ਨਾ ਇਹ ਕਿੱਦਾਂ ਕੰਮ ਕਰਦਾ ਵਾ। ਇਹਦੀ ਕਪਾਸ ਜਿਹੜੀ ਆ ਉਹ ਲੈਦਾ ਹੋ ਜਾਂਦੀ ਆ। ਹਾਂ, ਕਪਾਹ ਦਾ ਫੁੱਲ ਨਾ ਰੂਈ ਰਹਿਦਾ ਹੋ ਜਾਂਦੀ ਹੈ। ਓਕੇ, ਤੇ ਜਿਹੜੇ ਬੀਜ ਨੇ ਉਹ ਲੈਦਾ ਹੋ ਜਾਂਦੇ ਨੇ। ਬਿਲਕੁਲ ਸਹੀ। ਅੱਛਾ, ਕੈਮਰਾਮੈਨ ਜ਼ਰਾ ਕਲੋਜ਼ ਲੈ ਕੇ ਆਵੇ। ਇਹ ਕਪਾਹ ਦਾ ਫੁੱਲ ਆ, ਕਪਾਹ ਦਾ ਫੁੱਲ ਜਦੋਂ ਇਹਦੇ ਵਿੱਚ ਇਹ ਛੋਟੇ ਛੋਟੇ ਫੁੱਲ ਨੇ, ਇਹ ਛੋਟੇ ਛੋਟੇ, ਇਹਨਾਂ ਨੂੰ ਜਦੋਂ ਇਹਦੇ ਵਿੱਚ ਕਰਦੇ ਹਾਂ ਤੇ ਇਹ ਬੀਜ ਜਿਹੜਾ ਅਲੱਗ ਹੈ ਨਿਕਲ ਜਾਂਦਾ, ਤੇ ਇਹ ਜਿਹੜਾ ਖਾਲੀ ਰੂਈ ਆ ਉਹ ਅਲੱਗ ਨਿਕਲ ਜਾਂਦੀ ਆ। ਇਹ ਉਹ ਰੂਈਆਂ ਦੇ ਛੋਟੇ ਛੋਟੇ ਜਿਹੜੇ ਬਣ ਜਾਂਦੇ ਨੇ ਗੋਲੇ, ਇਹ ਰੂਈਆਂ ਦੇ। ਇੱਧਰ ਆਓ, ਤੁਹਾਨੂੰ ਇਹ ਹੀ ਉਹ ਚੰਨ ਦੇ ਵਿੱਚ ਚਰਖਾ ਕੱਟਦੀ ਹੋਈ ਮਾਈ ਜਿਹੜੀ ਸੀ ਨਾ, ਉਹ ਇਹ ਹੀ ਦੇਖੋ ਤੁਸੀਂ, ਇਹ ਸਾਰੇ ਲੋਕ ਦੇਖਣ ਸਾਨੂੰ। ਅਤੇ ਅੱਛਾ ਜੀ, ਉਹ ਅਸੀਂ ਤਾਂ ਸੁਣਿਆ ਸੀ ਕਿ ਉਹ ਮਾਈ ਜਿਹੜੀ ਆ ਉਹ ਚੰਨ ਦੇ ਵਿੱਚ ਹੀ ਚਰਖਾ ਕੱਟਦੀ ਆ, ਇਹ ਸਾਨੂੰ ਅੱਜ ਸਾਡੇ ਸਾਹਮਣੇ ਇੱਥੇ ਆ ਗਈ ਹੈ, ਇਹ ਕਿੱਥੋਂ ਆ ਗਈ ਹੈ? ਹਾਂਜੀ, ਅੱਜ ਨੇ ਆ ਗਏ ਹਾਂ, ਰਾਤ ਕੱਤਦੀਆਂ ਨੇ ਚਰਖਾ 'ਤੇ, ਅਸੀਂ ਹੁਣ ਦਿਨੇ ਕੱਤਦੇ ਹਾਂ। ਅੱਛਾ, ਉਹ ਰਾਤ ਵਾਲੀ ਕੱਟਣ ਵਾਲੀ ਕੋਈ ਹੋਰ ਆ ਅਤੇ ਚੰਦ ਵਾਲੀ ਅਤੇ ਤੁਸੀਂ ਕੁਝ ਹੋਰ ਆ? ਇਹ ਚੰਦ ਦੇਣ ਵਾਲੀ ਹੋਰ ਆ, ਰਾਤ ਵਾਲੀ ਹੋਰ ਆ। ਅੱਛਾ, ਠੀਕ ਆ। ਤੁਸੀਂ ਵੀ ਕਦੀ ਚੰਦ ਰਾਤ ਨੂੰ ਚਰਖਾ ਕੱਟਿਆ? ਕੱਟਿਆ, ਜ਼ਿੰਦਾਬਾਦ ਜੀ, ਇਹ ਚਰਖਾ। ਅੱਛਾ, ਹੁਣ ਸਾਨੂੰ ਦੱਸੋ ਕਿ ਇਹ ਚਰਖਾ ਕਿੱਦਾਂ ਕੰਮ ਕਰਦਾ ਹੈ? ਚਰਖੇ ਦੀ ਆ ਜਿਹੜੀ ਹੋਜਵਾ ਇਹ ਫੇਰਨੀ ਆ। ਅੱਛਾ, ਮਾਲ ਨੇ ਇਹਨੂੰ ਤੱਕੜੇ ਨੂੰ ਫੇਰਨਾ, ਫਿਰ ਪੂਣੀ ਨੂੰ ਉਹਨੇ ਵੱਟ ਦੇਣਾ, ਫਿਰ ਉਹ ਧਾਗਾ ਬਣ ਜਾਣਾ। ਇਹ ਤੋੜ ਕੇ ਦੱਸੋ, ਇਹ ਤੋੜ ਕੇ ਨਾ ਇਹਨੂੰ ਤੋੜ ਕੇ ਜਿਹੜਾ ਇੱਥੇ ਜੋੜਦੇ ਆ ਨਾ ਉਹ ਫੁੱਲ ਜਿਹਾ, ਉਹ ਦੱਸੋ। ਇਹ ਦੋਸਤੋ ਧਾਗੇ ਦਾ ਦੇਖੋ ਗੋਲਾ ਬਣ ਰਿਹਾ ਵਾ ਛੋਟਾ ਜਿਹਾ, ਲੇਕਿਨ ਇਹ ਤੁਸੀਂ ਦੇਖੋ ਕਿ ਇਹ ਪਹਿਲਾਂ ਰੂਈ ਹੁੰਦੀ ਹੈ, ਇਹ ਰੂਈ ਹੁੰਦੀ ਆ, ਤਾਂ ਕਿੱਦਾਂ ਬਣਦਾ? ਇਹ ਹੁਣ ਦੇਖੋ ਤੁਹਾਨੂੰ ਬਣਨਾ ਕਿੱਦਾਂ, ਇਹ ਚਰਖੇ ਨੇ ਬਣਾਉਣਾ ਕਿੱਦਾਂ, ਇਹ ਚੈੱਕ ਕਰੋ। ਇਹ ਆ ਦੇਖਿਓ, ਮੈਂ ਤੰਦ ਨਾਲ ਪੂਣੀ ਦੇ ਲਾਇਆ ਤੋੜ ਕੇ, ਤੰਦ ਤੁੱਟਦੀ ਹਿਲਾਰਾਂ, ਆ ਦੇਖੋ ਤੇ ਹੁਣ ਇਹ ਮੈਂ ਜੋੜ ਦਿੱਤਾ। ਮੈਂ ਮਾਈਆ ਤੇਰੇ ਵੇਖਣ ਲਈ ਮੈਂ ਚਰਖਾ ਗਲੀ ਦੇ ਵਿੱਚ ਡਾਵਾਂ, ਹੈਂ, ਬੜੀ ਗੱਲ ਆ ਜੀ। ਤੇ ਜ਼ਰਾ ਚਲਾਓ ਜੀ, ਚਰਖਾ ਚਲਾਓ, ਇਹ ਦੇਖੋ ਜੀ ਥੱਲੇ ਆ ਰਿਹਾ। ਵਾਹ ਜੀ ਵਾਹ, ਕੀ ਬਾਤ ਹੈ। ਇਹ ਦੇਖੋ ਜੀ, ਇਹ ਤੁਸੀਂ ਦੇਖ ਰਹੇ ਹੋ ਕਿ ਇੱਦਾਂ ਇਹ ਜਿੱਦਾਂ ਸਾਡੀ ਮਾਈ ਬਣਾ ਰਹੀ ਹੈ, ਇੱਕ ਗੋਲਾ ਬਣਾ ਰਹੀ ਹੈ ਨੀ, ਇਹ ਰੂਈ ਤੋਂ ਲੇਕਿਨ ਪੁਰਾਣੇ ਗੱਦੇ ਹੁੰਦੇ ਸੀ ਤੇ ਰੂਈਆਂ ਦੇ ਗੱਦੇ ਤੇ ਉਹ ਨਗੰਦਣਾ ਲੋਕਾਂ ਨੇ ਜਾ ਕੇ ਉਹ ਗੱਦਿਆਂ ਨੂੰ, ਤੇ ਉਹ ਨਿਆਣਿਆਂ ਦੀ ਲੜਾਈ ਆਪਸ 'ਚ ਰਹਿਣੀ ਕਿ ਵੀ ਮੈਂ ਨਹੀਂ ਜਾਣਾ ਕਿਸੇ ਦੂਸਰੇ ਨੂੰ ਕਹਿ ਦਿਓ, ਅਤੇ ਕੁਛ ਲੋਕ ਖੁਸ਼ ਹੋ ਕੇ ਵੀ ਜਾਂਦੇ ਸੀਗੇ, ਜ਼ਾਹਰੀ ਗੱਲ ਆ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਜਾਣਾ, ਅਤੇ ਮਾਂ ਨੇ ਕਹਿ ਦੇਣਾ ਕਿ ਚੱਲ ਤੂੰ ਆ ਕੰਮ ਕਰਕੇ ਆ, ਨਾਲ 5 ਰੁਪਈਏ ਤੈਨੂੰ ਵੀ ਦੇਵਾਂਗੀ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੀ, ਮੈਂ ਕੁਛ ਗਲਤ ਤਾਂ ਨਹੀਂ ਕਹਿ ਰਿਹਾ ਜੀ? ਅੱਛਾ ਜੀ, ਮੈਂ ਚਲੋ ਸਹੀ ਇਹ ਗੱਲ ਕਹਿ ਰਿਹਾ। ਅੱਛਾ ਜੀ, ਇਹ ਦੇਖੋ ਜੀ, ਇਹ ਸਾਡੀਆਂ ਭੈਣਾਂ ਬੈਠੀਆਂ ਨੇ, ਅਤੇ ਇਹ ਇਸ ਟਾਈਮ ਇੱਕ ਗੱਦਾ ਨਗੰਦੀਆਂ ਪਈਆਂ ਨੇ। ਇਹ ਗੱਦਾ ਜਿਹੜਾ ਤੁਸੀਂ ਘਰਾਂ 'ਚ ਅਸੀਂ ਇਸਤੇਮਾਲ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦਿਖਾਈ ਆ ਕਿ ਕਿੱਦਾਂ ਅਸੀਂ ਚੁਪਾਲ 'ਤੇ ਕੋਈ ਮੰਜੀ ਬੈਠੇ ਹਾਂ, ਸਾਡੇ ਵੱਡੇ ਸਿਆਣੇ ਜਦੋਂ ਬਹਿ ਜਾਂਦੇ ਸੀ ਉਹਨਾਂ ਨੂੰ ਗੱਦਾ ਰੱਖ ਕੇ, ਉਹਨਾਂ ਦੇ ਲਈ ਸਰਾਣਾ ਰੱਖ ਕੇ ਉਹਨਾਂ ਨੂੰ ਬਿਠਾਉਂਦੇ ਸੀ। ਕੋਈ ਸਿਆਣਾ ਆ ਜਾਂਦਾ ਸੀ ਤਾਂ ਉਹਨੂੰ ਪੈਰਾਂ ਵਾਲੀ
ਸਾਈਡ ਦੇ ਉੱਤੇ ਨਹੀਂ ਬਿਠਾਉਂਦੇ ਸੀ, ਉਹਨੂੰ ਸੱਜੀ ਸਾਈਡ 'ਤੇ ਬਿਠਾਉਂਦੇ ਸੀ, ਯਾਨੀ ਸਿਰ ਵਾਲੀ ਸਾਈਡ 'ਤੇ ਉਹਨੂੰ ਬਿਠਾਉਂਦੇ ਸੀ। ਇਹ ਸਾਰੇ ਛੋਟੀਆਂ ਛੋਟੀਆਂ ਗੱਲਾਂ ਸੀ, ਸਾਡੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸਾਡੇ ਮਾਸ਼ਰੇ ਦੇ ਵਿੱਚੋਂ ਕਿਤੇ ਨਾ ਨਿਕਲ ਗਈਆਂ, ਇਹਨਾਂ ਨੂੰ ਖਤਮ ਹੋ ਗਈਆਂ। ਇਹ ਜਦੋਂ ਖਤਮ ਹੋਈਆਂ ਤਾਂ ਫਾਸਲੇ ਵੱਢ ਗਏ, ਲੋਕਾਂ ਦੇ ਕਮਰੇ ਜਿਹੜੇ ਆ ਉਹ ਬਾਥਰੂਮ ਕਮਰਿਆਂ ਦੇ ਵਿੱਚ ਵੱਢ ਗਏ, ਅਤੇ ਜਿਹੜੇ ਲੋਕਾਂ ਦੇ ਦਿਲ ਸੀਗੇ ਉਹ ਵੀ ਦੂਰ ਦੂਰ ਹੁੰਦੇ ਗਏ। ਇਹ ਜਿੱਦਾਂ ਸਾਨੂੰ ਸਮਝ ਚੀਜ਼ਾਂ ਨਜ਼ਰ ਆਉਂਦੀਆਂ, ਘਰ ਉੱਤੇ ਜਿਹੜੇ ਆ ਉਹ ਵੀ ਵੱਡੇ ਹੋ ਗਏ ਲੇਕਿਨ ਦਿਲ ਛੋਟੇ ਹੋ ਗਏ ਸਾਡੇ। ਇਹ ਸਾਡਾ ਜੀ ਇੱਕ, ਲੇਕਿਨ ਫਿਰ ਵੀ ਕੁਛ ਲੋਕ ਆ ਉਹ ਜਿਹੜੇ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ ਕਿ ਅਸੀਂ ਜੁੜੇ ਰਹੀਏ ਆਪਣੀ ਸਾਂਝ ਨਾਲ, ਆਪਣੀ ਸਵੇਰ ਨਾਲ ਅਤੇ ਆਪਣੇ ਕਲਚਰ ਦੇ ਨਾਲ। ਇਹ ਇਹ ਦੇਖੋ ਡਿਊਰੀ, ਇਹਨੂੰ ਕੀ ਕਹਿੰਦੇ ਆ ਜੀ? ਜੀ ਇਹ ਸਾਡਾ ਸੋਸ਼ੋਲੋਜੀ ਡਿਪਾਰਟਮੈਂਟ ਆ, ਰੂਰਲ ਸੋਸ਼ੋਲੋਜੀ। ਰੂਰਲ ਸੋਸ਼ੋਲੋਜੀ ਜੀ, ਔਰ ਯੂਨੀਵਰਸਿਟੀ ਦਾ, ਐਗਰੀਕਲਚਰ ਯੂਨੀਵਰਸਿਟੀ ਦਾ। ਹਾਂਜੀ, ਇਹਦੇ ਵਿੱਚ ਅਸੀਂ ਸਾਰਾ ਪ੍ਰੈਜ਼ੈਂਟ ਕੀਤਾ। ਇਹ ਬਿਲਕੁਲ ਇੱਕ ਬਰਾਮਦਾ ਜਿੱਦਾਂ ਸਾਡੇ ਗਾਉਂ ਦੇ ਵਿੱਚ ਹਜੇ ਵੀ ਹਵੇਲੀਆਂ ਦੇ ਬਾਹਰ ਵਾਰੀ ਇਹ ਸਾਈਡ ਹੁੰਦੀ ਆ, ਉੱਥੇ ਇੱਦਾਂ ਹੀ ਅੰਮਾ ਵਗੈਰਾ ਸਾਰੀਆਂ ਬੈਠ ਕੇ ਆਪਣੇ ਆਪਣੇ ਕੰਮ ਕਰ ਰਹੀਆਂ ਹੁੰਦੀਆਂ। ਕੋਈ ਰਜ਼ਾਈ ਨਗੰਦ ਰਹੀ ਆ ਅਤੇ ਕੋਈ ਰੂਈ ਬਣਾ ਰਹੀ ਆ, ਕੋਈ ਰੂਈ ਤੋਂ ਧਾਗਾ ਬਣਾ ਰਿਹਾ, ਕੋਈ ਉਹ ਧਾਗੇ ਤੋਂ ਫਿਰ ਨਾਲਾ ਬਣਾ ਰਿਹਾ। ਅੱਛਾ, ਇਹ ਸਾਰਾ ਦਾ ਸਾਰਾ ਇੱਕ ਸੀਕੁਐਂਸ ਆ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਹਾਂਜੀ, ਔਰ ਇਹ ਸਾਰੀ ਸਾਡੀ ਰੂਰਲ ਸੋਸ਼ੋਲੋਜੀ ਦੀ ਪ੍ਰੈਜੈਂਟੇਸ਼ਨ ਆ, ਜ਼ਬਰਦਸਤ। ਔਰ ਸਾਡਾ ਕਲਚਰ ਆ ਜਿਹੜਾ ਬਹੁਤ ਪੁਰਾਣਾ ਹੋ ਚੁੱਕਿਆ, ਲੇਕਿਨ ਹਜੇ ਵੀ ਸਾਡੇ ਬੈਕਵਰਡ ਜਿਹੜੇ ਏਰੀਆਜ਼ ਆ ਉੱਥੇ ਇਹ ਸਾਰਾ ਕੰਮ ਜਿਹੜਾ ਉਹ ਹੈਂਡਮੇਡ ਹੁੰਦਾ, ਔਰ ਇਹ ਗੱਦਾ ਨਗੰਦਨਾ, ਇਹ ਚਰਖਾ ਵੇਲਣਾ, ਔਰ ਉਹ ਧਾਗਾ ਜਿਹੜਾ ਬਣਾ ਲਿਆ ਉਹ ਤੋਂ ਅਸੀਂ ਨਾਲਾ ਵੀ ਬਣਾ ਲਿਆ। ਤੁਹਾਨੂੰ ਦਿਖਾਉਣ ਲੱਗੇ ਜੀ, ਇੱਧਰ ਆਓ ਜ਼ਰਾ। ਇਹ ਨਾਲਾ ਜਿਹੜਾ ਬਣਦਾ ਜਿਹਨੂੰ ਅਸੀਂ ਹਜ਼ਾਰ ਬੰਦ ਕਹਿ ਦਿੰਦੇ ਹਾਂ, ਉਹ ਤੁਸੀਂ ਚੈੱਕ ਕਰੋ ਜੀ। ਇਹ ਉਸੇ ਧਾਗੇ ਤੋਂ ਫਿਰ ਅੱਗੇ ਇਹ ਦੇਖੋ, ਇਹ ਛੋਟਾ ਜਿਹਾ ਧਾਗਾ ਵਾ। ਅਸਲ ਇਹ ਟੈਕਸਟਾਈਲ ਸਿਟੀ ਆ ਫੈਸਲਾਬਾਦ, ਮੈਨਚੈਸਟਰ ਆ ਪਾਕਿਸਤਾਨ ਦਾ। ਇਹ ਹੁਣ ਧਾਗਾ ਤੁਰਾ ਤੁਸੀਂ ਦੇਖੋਗੇ, ਇਹ ਉਹ ਹਜ਼ਾਰ ਬੰਦ ਬਣ ਰਿਹਾ, ਨਾਲਾ ਬਣ ਰਿਹਾ। ਇਹ ਘਰਾਂ ਦੇ ਵਿੱਚ ਹੀ ਮਾਈਆਂ ਸਾਡੀਆਂ ਭੈਣਾਂ ਇਹ ਖੁਦ ਹੀ ਕਰਦੀਆਂ ਸੀ। ਅਤੇ ਦੋਸਤੋ, ਬੜਾ ਖੂਬਸੂਰਤ ਫੈਸਟੀਵਲ ਇਹ, ਔਰ ਮੇਰੇ ਲਈ ਬੜਾ ਇੱਕ ਸਮਝੋ ਕਿ ਬੜਾ ਇੱਕ ਯੂਨੀਕ ਐਕਸਪੀਰੀਅੰਸ ਰਿਹਾ ਵਾ ਕਿ ਆਈ ਵਿਟਨੈਸ ਦਿਸ ਦੈਟ ਲੋਟ ਆਫ ਪੀਪਲ ਕੇਮ ਹੇਅਰ। ਆਈ ਮੇਡ ਐ ਪਰਸਨ ਲਾਈਕ ਸਮਬਡੀ ਕੇਮ ਫਰੋਮ ਅਮੈਰੀਕਾ, ਔਰ ਉਹਨੇ ਮੈਨੂੰ ਇਹ ਕਿਹਾ ਕਿ ਮੈਂ ਇਸ ਵਜ੍ਹਾ ਤੋਂ ਇੱਥੇ ਆਇਆ ਵਾ ਕਿ ਮੈਂ ਲਾਸਟ ਈਅਰ ਵੀ ਆਇਆ ਸੀਗਾ ਅਤੇ ਮੈਨੂੰ ਇੰਨਾ ਚੰਗਾ ਲੱਗਾ ਕਿ ਮੈਂ ਹੁਣ ਦੁਬਾਰਾ ਇਹਨੂੰ ਦੇਖਣਾ ਚਾਹਿਆ। ਦੇਖ ਇੱਥੇ ਨਾ ਜ਼ਿਆਦਾਤਰ ਹੁਣ ਲੋਕਾਂ ਨੂੰ ਜਿਹਨਾਂ ਨੂੰ ਇਨਵਾਈਟ ਕੀਤਾ ਗਿਆ ਉਹ ਸਕੂਲ ਦੇ ਬੱਚੇ ਸਨ। ਜੀ ਜੀ ਜੀ, ਠੀਕ ਹੈ। ਔਰ ਸਾਡੇ ਬੜੇ ਬੱਚੇ ਦੇ ਕਿਸੇ ਨਾ ਕਿਸੇ ਹਵਾਲੇ ਨਾਲ ਇਸ ਚੀਜ਼ਾਂ ਨੂੰ, ਕਿਉਂਕਿ ਐਗਰੀਕਲਚਰ ਦੇ ਯੂਨੀਵਰਸਿਟੀ ਦੇ ਇੱਥੇ ਸਟੂਡੈਂਟ ਆ ਜਿਹੜੇ ਪੜ੍ਹਦੇ ਆ, ਔਰ ਉਹਨਾਂ ਦਾ ਬੈਕਗਰਾਊਂਡ ਜਿਹੜਾ ਉਹ ਰੂਰਲ ਏਰੀਆਜ਼ ਹੀ ਆ। ਸਹੀ ਹੈ ਜੀ। ਲੇਕਿਨ ਹਮਾਰੇ ਇੱਥੇ ਸ਼ਹਿਰ ਦੇ ਬੱਚੇ ਜਿਹੜੇ ਆ ਉਹ ਸਾਡੇ ਰੂਰਲ ਜਿਹੜਾ ਕਲਚਰ ਆ ਉਹਨੂੰ ਬਿਲਕੁਲ ਵੀ ਅੰਡਰਸਟੈਂਡ ਨਹੀਂ ਕਰਦੇ, ਅਤੇ ਉਹਨਾਂ ਨੂੰ ਅੰਡਰਸਟੈਂਡਿੰਗ ਦੇਣੇ ਲਈ, ਉਹਨਾਂ ਨੂੰ ਦਿਖਾਉਣ ਲਈ, ਉਹਨਾਂ ਵਾਸਤੇ ਬਿਲਕੁਲ ਇੱਕ ਨਿਊ ਇੱਕ ਆਈਡੀਆਜ਼ ਜਿਹੜੇ ਸੀਗੇ ਉਹਨਾਂ ਨੂੰ ਲੱਗ ਰਿਹਾ ਸੀ। ਉਹਨਾਂ ਨੂੰ ਪਤਾ ਹੋਣ ਚੱਲਿਆ ਕਿ ਕਿਸ ਤਰ੍ਹਾਂ ਰੂਈ ਬਣਦੀ ਹੈ, ਔਰ ਰੂਈ ਤੋਂ ਕਿਸ ਤਰ੍ਹਾਂ ਧਾਗਾ ਬਣਦਾ, ਕਿਸ ਤਰ੍ਹਾਂ ਸਾਡੇ ਜਿਹੜੇ ਆ ਉਹ ਰਜ਼ਾਈਆਂ ਬਣਦੀਆਂ। ਤਾਂ ਇਹ ਸਾਡਾ ਇੱਕ ਆਈਡੀਆ ਸੀਗਾ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਆਪਣਾ ਪੁਰਾਣਾ ਕਲਚਰ ਆ ਉਹ ਦਿਖਾਇਆ ਜਾਵੇ। ਚਲੋ ਜੀ, ਬੜਾ ਬੱਚੋ, ਤੁਹਾਨੂੰ ਅੱਛਾ ਲੱਗਿਆ? ਸਭ ਨੂੰ ਬਹੁਤ ਅੱਛਾ ਲੱਗਾ। ਪੰਜਾਬੀ ਬੋਲ ਲੈਂਦੇ ਹੋ? ਅਤੇ ਦੱਸੋ ਜ਼ਰਾ, ਕਿੰਝ ਲੱਗਾ ਤੁਹਾਨੂੰ? ਬਹੁਤ ਅੱਛਾ ਥਾ, ਸਭ ਕੁਝ ਬਹੁਤ ਅੱਛਾ ਹੈ। ਬਹੁਤ ਚੰਗਾ ਸੀ, ਬਹੁਤ ਚੰਗਾ ਸੀ। ਚਲੋ ਜੀ, ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਅੱਛੀ ਲੱਗੀ ਹੈ? ਅਭੀ ਤੋ ਦੇਖ ਰਹੇ ਹੈ, ਅਭੀ ਦੇਖ ਰਹੇ ਹੈ। ਸਾਗ ਔਰ ਮਕਈ ਕੀ ਰੋਟੀ। ਇਹ ਪਹਿਲਾਂ ਤੁਸੀਂ ਸੁਣਿਆ ਹੋਇਆ ਕਿਸੇ ਦੇ ਕੋਲੋਂ ਜਾਂ ਪਹਿਲਾਂ ਦੇਖਿਆ ਹੋਇਆ ਸਭ ਕੁਝ? ਨਹੀਂ, ਹਮਨੇ ਨਹੀਂ ਦੇਖਾ। ਨਹੀਂ ਦੇਖਿਆ? ਅੰਮਾ ਜੀ ਨੇ, ਮੰਮੀ ਜੀ ਨੇ ਤੇ ਨਾਨੀ ਦਾਦੀ ਕਿਸੇ ਨੇ ਦੱਸਿਆ ਤੁਹਾਨੂੰ ਇਹਦੇ ਬਾਰੇ 'ਚ? ਕੇਰੂਈ ਕਿਵੇਂ ਬਣਦੀ ਹੈ? ਇਹ ਕਿੰਝ ਬਣਦੀਆਂ ਜਾਂ ਕੋਈ ਗੱਲਾਂ ਥੋੜੀਆਂ ਬਹੁਤ? ਨਹੀਂ, ਤੁਹਾਨੂੰ ਚੰਦ ਦੇ ਵਿੱਚ ਇਹ ਪਤਾ ਹੈ ਕਿ ਉਹ ਪਲਾਂਟ ਮੇ ਸੇ ਉਸਕਾ ਐਕਸਟ੍ਰੈਕਟ ਨਿਕਲਤਾ ਹੈ। ਔਰ ਨਹੀਂ ਨਹੀਂ, ਚੰਦ ਤੇ ਉਹ ਬੁੜੀਆ ਉਹ ਕਰੀ ਹੁੰਦੀ ਹੈ ਨਾ, ਚਰਖਾ ਕਾਟੀ ਹੁੰਦੀ ਹੈ। ਓਕੇ, ਉਹ ਉਸਕਾ ਸੁਣਾ ਹੁਆ ਥਾ। ਹਾਂਜੀ, ਆਪ ਕਿਆ ਆਪਨੇ ਵੀ ਕੁਝ ਸੁਣਾ ਹੈ? ਜੀ ਹਾਂ, ਚਲੇ ਬਹੁਤ ਅੱਛਾ। ਸੋ ਦੋਸਤੋ, ਇਹ ਹਮਾਰਾ ਇੱਕ ਛੋਟਾ ਸਾ ਤਰੀਕਾ ਹੀ ਥਾ ਕਿ ਹਮ ਇਨ ਬੱਚੋਂ ਸੇ ਬਾਤ ਕਰੇਂ। ਇਹ ਛੋਟੀ ਛੋਟੀ ਬੱਚੀਆਂ, ਮੈਂ ਦੇਖ ਰਹਾ ਹੂੰ ਕਿ ਖੂਬਸੂਰਤ ਪਹਿਨਾਵੇ ਪਹਿਨੇ ਹੋਏ, ਕੋਈ ਜੀਨਸ ਪਹਿਨੇ ਹੋਏ ਬੱਚਿਆਂ ਜਿਨਕੋ ਇਹ ਮਾਲੂਮ ਨਹੀਂ ਹੈ ਜਾਂ ਜੋ ਹਮਾਰੇ ਕਲਚਰ ਸੇ ਥੋੜਾ ਸਾ ਦੂਰ ਹੈ, ਲੇਕਿਨ ਇਹ ਸਭ ਕੁਝ ਜੋ ਹੈ ਵੋ ਉਨਕੋ ਦੁਬਾਰਾ ਸੇ ਵਾਪਸ ਜੋੜ ਰਹਾ ਹੈ। ਔਰ ਯਕੀਨਨ ਜੋ ਹੈ ਵੋ ਜਬ ਇਸ ਯਹਾਂ ਪੇ ਵੋ ਆਏਂਗੇ ਤੋ ਵੋ ਯਹਾਂ ਸੇ ਕੁਛ ਨਾ ਕੁਛ ਲੈ ਕੇ ਜਾਏਂਗੇ। ਇਹ ਬੜੀ ਖੂਬਸੂਰਤ ਜਗ੍ਹਾ ਹੈ, ਅਗਰ ਆਪਕੋ ਇਹ ਦਿਖਾਏ
ये देखें मिट्टी का बना हुआ ये सारा एक घर की तरह से, ऐसे ही मिट्टी के घर होते थे, ना यहाँ पे एसी लगाने की ज़रूरत होती थी, ये ठंडे रहते थे, सूरज जो है वो कितनी भी तपिश उनकी क्यों नहीं होती थी वो इसको गर्म नहीं कर पाते थे। ये इस तरह की एक सीढ़ी जो है वो ये भी अमूमन खासा हुआ करता था गाँव में छोटे छोटे और बड़े बड़े घरों का। एक चीज़ जी मैं थानू जरूर दिखाना चाहना वहाँ वो तुसी इत्थे तेरा कोल आओ, यह देखो साड़ियाँ मामा भैणा इन्होंने किन्ना प्यारा जिहड़ा वा सानू गंदलां दा साग ते मक्की दी रोटी, मैनू इदां लग रहा कि इहदे नालों चंगी चीज़ हो नहीं सकदी कोई खाण लई। यह बंद यह खाओगे ना खुश रहोगे, तुहाडी स्किन तुहानू मोटापा नहीं आएगा, तुहाडे अंदर जिहड़ी वैसे भी एक जिहड़ी आ उह ज़्यादा जिहड़ी आ उह रहेगी, हरारत रहेगी, चुस्ती रहेगी, ते यह वो सब कुछ जिहड़ा हो रहा। यह देखो यह कूंडा वा, यह देखो मावा, यह जिहड़ियां कुड़ियां ना उन्होंने नहीं बनानियां आंदियां रोटियां, उन्होंने उन्होंने मक्की की रोटी तो दूर की गल आ, दूजिया रोटियां मुश्किल हो गई बनानियां, लेकिन यह देखो साड़ी माँ जी कि प्यारा तरीके बनाने। ये ना जो तो रोटियां बनाया सड़िया मावं तो भैं इदा ही, तो ये एक प्यार हों, जो रोटी बना रही होंगी सी हर रोटी के उत्ते किसी का, हर रोटी के उत्ते किसी का ना हों लिखा, तो जो इनू हाथों के अपना गूंध रही होंगी सी, मतलब आ सोच के गूंध रही होनी सी कि मेरे वीर ने आके खानी आ, मेरे बेटे ने आके खानी आ, या फिर जरा मेरा मेरा हसबेंड उन्हें खानी है, या मेरे बाबे हुना ने खानी है, दादे हुना ने खानी है, तो यह सारिया चीज़ा जड़ियाँ यह साग भी तुम दिखाने हैं। तो इना दे विच जड़ा तुसी देख रहे हो कि यह मिट्टी दे विच जड़ा या यह जड़ियाँ लकड़ियाँ दे उत्ते बने इहदा टेस्ट ही एक होर हुंदा वा। यह खूबसूरत मंजर इंज लग रहा है कि जिदा सानू अपनी अखां दे विच कैद कर लेना चाहिए वा। ए मेरे इधर कैमरामैन तुहानू पिछे भी दिखाण ते दूर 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 तिकर तुहानू फसलां फील्ड नज़र आ रही, दरख्त नज़र आ रहे हैं, तो यह एक खासा है। यह मेरे पिछे तुसी पूरा फैसटिवल देख रहे हो। सो दोस्तों इंज ही असी जुड़े रहीए, इंज ही असी अपना गल्लां करते रहीए, मिलते रहीए, तो मैनू लगता यह है कि यकीनन है एक रोशनी है साढ़े लिए, साढ़े समाज लिए, साढ़े लोगों के लिए कि, और ये सानू जुड़े हुए रहना चाहिए। असी अपने आप को बदल के कुछ होर दिखा के कभी भी वो नहीं बन सकते जेड़े कोई होर है, या उन्होंने तो उपर नहीं जा सकते कम अज कम, लेकिन असी अगर अपन चीज़ों अपने नाल थाम लईए, अपनी चुपाल नू, अपने इन चीज़ों सब कुछ करो, आर्टिफिशियल इंटैलीजेंस तो लैके तुसी डेटा साइंसिस तो लैके इंजीनियरिंग तो लैके मेडिकल तो लैके सब कुछ सीखो, लेकिन वो नाल नाल जड़ा वा अपनी सकाफत दे नाल जरूर जुड़िया रहो। अज दे लई नहीं, ते असी फिर थोड़े नाल किसे टाइम आवांगे, कुछ होर थानू दिखावांगे सुनावांगे। मैं जहाँ जेब जेबी, अल्लाह हाफिज़।